रेकरेंट यूटीआई, पेशाब की थैली दे विच सोज होना, बार बार यूरिन की इन्फेक्शन होना। मैं तुहाडा अपना डॉक्टर दक्ष महाजन, आई एम द कंसल्टेंट यूरोलॉजिस्ट एंड्रोलॉजिस्ट एंड किडनी ट्रांसप्लांट सर्जन एसोसिएटेड विद अमनदीप ग्रुप ऑफ हॉस्पिटल्स। अज मैं तुहाडे नाल एक यूरोलॉजिकल प्रॉब्लम बारे थोड़ी जानकारी साझा करना चाहवांगा। इस प्रॉब्लम का नाम है रेकरेंट यूटीआई, मतलब कि बार बार यूरिन की इन्फेक्शन होना। जेकर तुहानू पिछले 6 महीनों विच 2 या उस तो ज्यादा बार पेशाब च इन्फेक्शन हुई है या पिछले पूरे साल विच 3 या उस तो ज्यादा बार इन्फेक्शन हुई है ਤਾਂ ਤੁਸੀਂ ਇਸ ਕੈਟੇਗਰੀ ਦੇ ਵਿੱਚ ਆ ਜਾਂਦੇ। ਰੈਕਰੈਂਟ ਯੂਟੀਆਈਜ਼ ਦਾ ਮਤਲਬ ਹੈ ਕਿ ਅੰਦਰ ਸਾਡੇ ਜਿਹੜਾ ਯੂਰੀਨਰੀ ਟ੍ਰੈਕਟ ਹੈ ਉਹਦੇ ਵਿੱਚ ਕੁਛ ਨਾ ਕੁਛ ਐਸੀ ਗੜਬੜ ਚੱਲ ਰਹੀ ਹੈ ਜਿਹਦੇ ਨਾਲ ਬਾਰ ਬਾਰ ਇਨਫੈਕਸ਼ਨ ਬਣ ਰਹੀ ਹੈ। ਉਹਦੇ ਕਈ ਕਾਰਨ ਹੋ ਸਕਦੇ ਹਨ, ਜਿਵੇਂ ਕਿ ਪਿਸ਼ਾਬ ਦੀ ਥੈਲੀ ਦੇ ਵਿੱਚ ਸੋਜ ਹੋਣਾ, ਪਿਸ਼ਾਬ ਦੀ ਥੈਲੀ ਦਾ ਪੂਰੀ ਤਰ੍ਹਾਂ ਖਾਲੀ ਨਾ ਹੋਣਾ, ਜਿਹਦੇ ਕਈ ਕਾਰਨ ਹੁੰਦੇ ਹਨ ਜਿਵੇਂ ਕਿ ਦੁੱਧਾਂ ਦਾ ਵਧਣਾ, ਪਿਸ਼ਾਬ ਦੀ ਜਿਹੜੀ ਪਾਈਪ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਰੁਕਾਵਟ ਹੋਣਾ, ਅਨਕੰਟਰੋਲਡ ਸ਼ੂਗਰ ਦਾ ਹੋਣਾ, ਜਾਂ ਫਿਰ ਕੋਈ ਪੱਥਰੀ ਹੈ ਜੋ ਕਿ ਗੁਰਦੇ 'ਚ ਜਾਂ ਪਿਸ਼ਾਬ ਦੀ ਥੈਲੀ ਦੇ ਵਿੱਚ ਫਸੀ ਹੋਈ ਹੈ। ਜੇਕਰ ਤੁਹਾਨੂੰ ਇਸ ਤਰ੍ਹਾਂ ਬਾਰ ਬਾਰ ਇਨਫੈਕਸ਼ਨ ਹੁੰਦੀ ਹੈ ਤਾਂ ਆਪਣੇ ਯੂਰੋਲੋਜਿਸਟ ਨਾਲ ਕੰਸਲਟ ਕਰੋ, ਆਪਣਾ ਇੱਕ ਡਾਇਗਨੋਸਿਸ ਬਣਾਓ ਕਿ ਇਸਦਾ ਕੀ ਕਾਰਨ ਹੈ ਅਤੇ ਉਹਨੂੰ ਅਕੋਰਡਿੰਗਲੀ ਟ੍ਰੀਟ ਕਰੋ। ਟ੍ਰੀਟਮੈਂਟ ਮੋਡੈਲਿਟੀ ਦੇ ਵਿੱਚ ਸਭ ਤੋਂ ਪਹਿਲੇ ਅਸੀਂ ਲਾਈਫਸਟਾਈਲ ਮੋਡੀਫਿਕੇਸ਼ਨ, ਡਾਇਟਰੀ ਮੋਡੀਫਿਕੇਸ਼ਨ, ਤੁਹਾਡੇ ਫਲੂਇਡ ਦੇ ਇਨਟੇਕ ਦੀ ਮੋਡੀਫਿਕੇਸ਼ਨ ਕਰਵਾਉਂਦੇ ਹਾਂ। ਜੇਕਰ ਰਿਕੁਆਇਰਮੈਂਟ ਹੁੰਦੀ ਹੈ ਤਾਂ ਕੁਛ ਇੱਕ ਦਵਾਈਆਂ ਚਲਾਈਆਂ ਜਾਂਦੀਆਂ ਹਨ ਜਿਹੜੇ ਕਿ ਥੋੜ੍ਹੇ ਟਾਈਮ ਵਾਸਤੇ ਲੈਣੀਆਂ ਪੈਂਦੀਆਂ ਹਨ। ਅਤੇ ਜੇ ਕੋਈ ਸਰਜੀਕਲ ਪ੍ਰੋਬਲਮ ਹੈ ਜਿਵੇਂ ਕਿ ਕੋਈ ਸਟੋਨ ਫਸਿਆ ਹੈ ਤਾਂ ਉਹਨੂੰ ਸਰਜੀਕਲ ਵੀ ਟ੍ਰੀਟ ਕੀਤਾ ਜਾਂਦਾ ਹੈ।